वेखे कितना ला के सुना के गई है। ये सारिया गल्ला मैनू सुनांदी है, इहदी शकल ते ना जा, जिन्नी तिखी ये है ना उन्नी तिखी कोई हजे तक कोई जम्मी नहीं होनी। तेरे मैं दसा वाकई मिसनी जी है, है वेख सुना के गई कि तू तो देना ही देना, दवा ना ये मिलन वर्तन ना, मैं भी ना तेनू दवा, तेनू देवे कौन। ये तो यहो सच्ची गल तेन दसा चाहती आ कि ये घर ना वड़े वड़े ना। हाँ एहो चाहती, वो ये चाहती कि साल छमाई कि आवे तो आवे, पहला ना आवे। मैं तो इत पैर रखना नित दा चातरी वेख है घुगी जी ना हो इत सौ रखे, चल 500 च सार लैनी है, तो 500 तो मेरा बचूगा, बचना है। तो मेरी गल सुन, तेरा मैं समान लैके रखे है। लक्की कितने जाके बह गया बैठा रहने लिया की लिया सूट साट ले मेरे ले सारा समान लिया है, रोटी बना डी होनी है। नहीं लक्की इतना कितना चुप जहा करके बैठा की होया? चुप ही चंगा है, जे बोलन लगे ना तो फिर तेन दस दे पता माता। मेरी गिठ लंबी जबानी वो तो मैं जान के उन्होंने कहनी हाँ, मैं भी जान के कने नप के रखिया कर इनू, चुप के नपया के पूरा। हां पूरा रोब रखिया कर, कुसकन देना भी नहीं हैगा। तेन मैं दसा पूरे रोब ना रहनी मैं उथे भीगी दी है मैं, फिर बुआ मार तेन सामान दवा तेरा, बुआ मार जल्दी मार लिया लिया आ फाटा पाला, चल चल पा पा जो मिलिया ओही सी। मेरी गल सुन, चंगा है ना मैं तेन दसदा कि अम्मा ने मुंदरी बनाई हो ते गड्डी चला के पैसे छोड़ के, तेन पता नहीं ये जो हाल कर देना मेरा, ये पैसे मैनू नहीं पैसे फड़ांदा, ये सीधा विमल नू पैसे फड़ांदा ही। कोई नहीं कटवा लांगी इहदे कोल, आ वी फड़ा उधर फड़ा दे, मुंदरी दा डिजाइन सोहणा है। वैसे तू फसा कितना लई छदैणे, तेरियां ते उंगलां मोटियां ते वोटी उहदी मुंडी वैरायटी मैं करवा लांगी खुल्ली उहदे करवा ली करवा ली। आ लै फड़ा, आ वी फड़ मैं अलमार च तेनू समान दूंगा, फड़ गा फड़ समान। झोला लैके आई है, तेन मैं कहा झोला लैके आया कर, बैग कढ दे अपने को कोई मैं दे जांगी तेनू। अगे तू तीन बैग मेरे लै गई है, विमल ने पुछना ते है, तू कही मेरे सूट रह गए जो मैं पिछे जी रहन आई सी, चंगा कहती सूट रह गए ठीक है। जे पुछणगे ना ते कह दी तू समान रह गया सी मेरा, पैसे तेन मैं फड़ा देनी आ, ते उथों जांदी वाकी ना मेरी गल सुन, थोड़ा जिहा ना समान लै जी, केड़ा बदाम दे दे पिछली बारी मैं तेनू दिते नहीं, फड़ा मैं पैसे दवा तेनू के फड़ा फड़ा राखी लवां वी पर्स, मां ने तो करना ही आ, मैं तो करना ही आ, आओ लिया दे मैं तो करना ही। गई रोटी बनाउणा उन मगर मगर बनाने, फिर वेखना कहना वा ਤੇ ਮੰਮੀ ਨੇ ਵੱਖਰਾ ਦੇ ਦਿੱਤਾ ਰਾਜੂ ਕੋ ਮੈਂ ਲਏ ਵੱਖਰੇ ਪੈਸੇ, ਮੈਂ ਕਿਹਾ ਰਾਜੂ ਥੋੜੇ ਜਿਹੇ ਪੈਸੇ ਦੇ ਮੈਨੂੰ ਚਾਹੀਦਾ, ਮੈਂ ਜਾਣਾ ਤੇਰੀ ਮਾਸੀ ਵੱਲੇ, ਅੱਛਾ ਹੋਰ ਕੋ ਥੋੜੇ ਜਿਹੇ ਪੈਸੇ ਫੜੇ ਮੈਂ ਦਿੰਦਾ ਥੋੜਾ ਸੀ ਮੈਨੂੰ, ਮੈਂ ਉਧਰ ਨਹੀਂ ਦੇਣੀ ਬਦਾਮ ਸੱਸ ਆਪਣੀ ਨੂੰ, ਮੈਂ ਉਹੀ ਖਾਣੀ ਜੀ ਉਹਨੂੰ, ਸੰਡੀ ਜੀ ਨੂੰ ਕਾਹਦੇ ਦੇਣੇ ਬਦਾਮ, ਬਾਅਦ ਚ ਕਿਤੇ ਫੋਨ ਕਰਕੇ ਉਹਨੂੰ ਨਾ ਕਹਿ ਦੀ ਵੀ ਬਦਾਮ ਖਾਦੇ ਭੈਣ ਜੀ। ਮੈਂ ਕੀ ਕਵਾਂ, ਉਹ ਜਦੋਂ ਮੈਨੂੰ ਫੋਨ ਕਰਕੇ ਪੁੱਛੀ ਭੈਣ ਜੀ ਹੋਰ ਸੁਣਾਓ ਕੀ ਹਾਲ ਚਾਲ ਹੈ, ਹੋਰ ਸੁਣਾਓ ਕੀ ਹਾਲ ਚਾਲ, ਤੇ ਮੈਂ ਕਰਾਂ ਨਾ ਦੱਸ ਉਹਨੂੰ ਕਹਿਣਾ, ਚੱਲ ਜੇ ਮੰਗੂਗੀ ਤੇ ਦੇ ਦੀ 2-4 11 21 ਦੀਆਂ ਦੇ ਦੀ ਕੱਢ ਕੇ, ਆਪਣੇ ਤੱਕ ਨਹੀਂ ਨਾ ਰਹਿੰਦੀ, ਫੜਾ ਦੇ ਦਰਾਣੀ ਨੂੰ ਵੀ ਥੋੜੇ ਜਿਹੇ ਦੇ ਦੇ, ਜਿਠਾਣੀ ਨੂੰ ਵੀ ਤੇਰੀ, ਉਹਨਾਂ ਨੂੰ ਮੈਂ ਕਾਹਦੀ ਦੇਵਾਂ, ਰਹਿਣ ਦੇ ਤੂੰ ਤੇਰੀ ਸਾਂ। ਮੇਰੇ ਗੱਲ ਸੁਣ, ਮੈਂ ਤੇਰਾ ਠੇਕਾ ਲਿਆ, ਤੇਰੇ ਸਹੁਰੇ ਸਾਰੇ ਸਹੁਰਾ ਠੇਕਾ ਲਿਆ ਹੈਗਾ, ਇਹ ਤੇ ਮੈਂ ਕਹਿਣੀ ਆ ਜੇ ਮੈਂ ਦੇ ਦਿੱਤੇ ਉਹਨੇ ਕਹਿੰਦਾ ਸਾਰਿਆਂ ਨੂੰ ਦੇ ਦੇ ਇੱਥੇ ਸਾਰਿਆਂ ਨੂੰ ਨੋਟ ਛਾਪ ਕੇ ਦੇ ਕੇ ਸਾਰਿਆਂ ਦੇ ਇੱਥੇ, ਚਲ ਆ ਇੰਨੇ ਕੁ ਲੈ ਜਾ 2000 ਰੁਪਇਆ ਲੈ ਜਾ ਤੂੰ, ਬੜਾ ਵਾ ਹਾਂ ਵਾ, ਚੱਲ ਲੈ ਲੈ 500 ਹੋਰ ਲੈ ਲੈ ਕੋਈ ਗੱਲ, ਚਲ ਬੜਾ ਰਹਿਣ ਦੇ, ਲੈ ਲਾ ਲੈ ਲਾ ਸਾਰਾ ਸੂਟ ਆਪਣੇ ਸਹੁਰਿਆਂ ਸਾਹਮਣੇ ਨਾ ਖੋਲੀ, ਤੈਨੂੰ ਮੈਂ ਵੀ ਦੱਸ ਦਵਾਂ
ਨਹੀਂ ਉਹਨਾਂ ਸਾਹਮਣੇ ਕੱਲ ਨਹੀਂ ਖੁੱਲਣੀ। ਹਾਂ ਪਾਸੇ ਜਾ ਕੇ ਤਾਂ ਸੌ ਜਾਓ, ਲੱਕੀ ਸਾਹਮਣੇ ਨਾ ਬਹੁਤਾ ਖੁੱਲੀ ਤਰ੍ਹਾਂ ਦੱਸਾਂ। ਲੱਕੀ ਵੀ ਕਿਹੜਾ ਘੱਟ ਮਾਂ ਨੂੰ ਇੱਕ ਇੱਕ ਗੱਲ ਦੱਸਦਾ ਜੇ ਵੀ ਮਾਂ ਦਾ ਚਮਚਾ ਹੀ ਜਿਹੜੀ ਗੱਲ ਹੈ ਉਤਰਾ ਕਹਿ ਦੂਗਾ ਕਿ ਮੰਮੀ ਜੀ ਅਖੇ ਨਹੀਂ, ਮੰਮੀ ਜੀ ਆਹ ਗੱਲ ਨਹੀਂ, ਤੇ ਸਾਰੀਆਂ ਮਾਂ ਨੂੰ ਕਰਤੂਤਾਂ ਦੱਸਦਾ ਹੀ, ਤੈਨੂੰ ਵੀ ਕਹਿ ਦੂਗਾ ਸਾਰੀਆਂ ਮਾਂ ਨੂੰ ਗੱਲਾਂ ਦੱਸਦਾ ਹੀ। ਨਹੀਂ ਮੈਂ ਬੜਾ ਮਿਸ ਕਰ ਮਾਂ ਦਾ ਚਮਚਾ ਹੀ ਉਹ ਪੂਰਾ, ਆ ਸਾਡੇ ਮੁੰਡੇ ਸਾਨੂੰ ਪੁੱਛਦੇ ਨਹੀਂ ਤੇ ਉਹ ਮਾਂ ਤੋਂ ਬਿਨਾ। ਹੁਣ ਮੈਂ ਕੀ ਕਹਾਂ ਜਵਾਈ ਭਾਈ ਨੂੰ, ਜਾਵਾਂ ਫਿਰ ਮੈਂ, ਬਹਿ ਜਾ ਰੋਟੀ ਖਾ ਕੇ ਜਾਵੀ, ਜਾਵਾਂ ਇੱਥੇ ਮੈਂ। ਚੱਲ ਵੇਖਾਂ ਇਹਨਾਂ ਨੂੰ ਕਿੱਧਰ ਗਏ ਆ, ਫੋਨ ਕਰਾਂਗੇ। ਵੇਖ ਵੇਖ ਨਾਲੇ ਵੇਖ ਕਰਨ ਡਈ ਰੋਟੀ ਤਿਆਰ, ਵੇਖ ਜਰਾ ਜਾ ਕੇ ਰੋਬ ਰੱਖਿਆ ਕਰ ਮਾੜਾ ਜਿਹਾ। ਪਨੀਰ ਪਨੂਰ ਮੰਗਾਇਆ ਸੀ? ਪਤਾ ਨਹੀਂ, ਪੁੱਛ ਲੈ ਜਾ ਕੇ, ਪੁੱਛ ਪੁੱਛ ਉਹਨਾਂ ਲੱਗੀ ਰੋਟੀ ਕਿ ਨਹੀਂ। ਹਾਂਜੀ ਦੀਦੀ, ਬਸ ਦਾਲ ਬਣ ਗਈ ਹੈ ਤੇ ਪਨੀਰ ਮੰਗਾਇਆ ਵਾ। ਦਾਲ ਬਣਾਈ ਆ? ਹਾਂ ਪਨੀਰ ਲਾ ਲਿਆ ਤੜਕਾ? ਹਾਂ ਤੜਕਾ ਵੀ ਲੱਗਾ ਵਾ, ਬਸ ਫੁਲਕੇ ਤਿਆਰ ਕਰਨ ਲੱਗੀ ਆ, ਨਾਲ ਭੁਰਜੀ ਬਣਾ ਲੈਣੀ ਆ ਪਨੀਰ ਦੀ। ਹਾਏ ਹਾਏ, ਇੰਨਾ ਟਾਈਮ ਕਿੱਥੇ ਮੇਰੇ ਕੋ, ਜਾਣਦੇ ਤੂੰ ਮੈਨੂੰ ਰਹਿਣ ਦੇ ਹੁਣ ਪਨੀਰ, ਅਗਲੀ ਵਾਰੀ ਤੁਸੀਂ ਖਾ ਲਿਓ ਹੁਣ ਬਣਾ ਕੇ। ਤੇ ਕੋਈ ਨਹੀਂ ਦੀਦੀ, ਉਹ 10 ਮਿੰਟ ਲੱਗਣੇ ਆ, ਬਹਿ ਜਾਓ, ਇੰਨੀ ਕਾਹਲੀ ਕਾਹਦੀ ਆ ਹੁਣ। ਤੇਰੇ ਜਿਹੜੇ ਨਾਨ ਵੀ ਉਹਨੇ ਕੰਮ ਤੇ ਜਾਣਾ ਹੀ, ਉਹਨੇ ਮੇਰੇ ਹੋ ਜਾਣਾ ਹੀ ਦਿਵਾਲੇ, ਜਾਣਦੇ ਹੁਣ ਤੂੰ ਮੈਨੂੰ, ਕੋਈ ਨਹੀਂ ਬਣਾ ਲਓ ਤੁਸੀਂ ਤੇ ਖਾ ਲਓ। ਚਲੋ ਠੀਕ ਆ ਫਿਰ, ਨਾ ਜਿਹੜੇ ਕੰਮ ਆਈ ਸੀ ਉਹ ਤੇਰਾ ਹੋ ਗਿਆ ਵਾ, ਰੋਟੀ ਦੀ ਕਿੱਥੋਂ ਤੈਨੂੰ ਭੁੱਖ ਹੋਣੀ ਆ, ਆਉਂਦੀ ਤਾਂ ਬਸ ਚੀਜ਼ਾਂ ਲੈਣ ਆ, ਇਕੱਠੀਆਂ ਕੁੱਠੀਆਂ ਕਰਕੇ ਤੇ ਬਸ ਤੁਰ ਪੈਂਦੀ ਆ। ਜਿਹੜਾ ਕੰਮ ਕਰਨਾ ਸੀ ਉਹ ਤਾਂ ਮੇਰਾ ਹੋ ਗਿਆ, ਮੈਂ ਰੋਟੀ ਨੂੰ ਕੀ ਕਰਨਾ, ਜਾਂਦੇ ਜਾਂਦੇ ਕੁਲਚੇ ਖਾਂਦੇ ਆ। ਹੋ ਗਿਆ ਵਾ ਯਾਰ, ਚੱਲੀਏ ਫਿਰ। ਹਾਂ ਚੱਲ ਚੱਲੀਏ ਯਾਰ, ਟਾਈਮ ਬੜਾ ਹੋ ਗਿਆ, ਇਹ ਟਾਈਮ ਵੇਖ ਕਿੰਨਾ ਹੋ ਗਿਆ। ਜਾਣਾ ਨਾ ਨਹੀਂ? ਆਹੋ ਮੇਰੀ ਗੱਲ ਸੁਣੋ, ਹੁਣ ਜੇ ਥੋੜੀ ਜਿਹੀ ਲੇਟ ਹੋ ਗਈ ਹੈ ਤਾਂ ਜਾਂਦੇ ਜਾਂਦੇ ਕੁਲਚੇ ਖਵਾ ਦਿਓ ਹੁਣ ਮੈਨੂੰ। ਉਹ ਨਹੀਂ, ਇੱਥੋਂ ਰੋਟੀ ਖਾ ਕੇ ਜਾਂਦੇ ਆ ਕਿ ਦੱਸ? ਰੋਟੀ ਦਾ ਪਨੀਰ ਬਣਾਉਣਾ, ਘੰਟਾ ਲਾ ਦੇਣਾ ਆਪਾਂ ਕੁਲਚੇ ਖਾ ਜਾਂਦੇ ਆ, ਆਪਾਂ ਕਿਹੜੇ ਰੋਜ਼ ਰੋਜ਼ ਖਾਂਦੇ ਆ, ਕਦੀ ਕਦੀ ਦੁਕਾਨੇ ਚਲਾਓ, ਫੜੋ ਮੇਰਾ ਸਮਾਨ, ਫੜੋ ਬੈਂਡ ਤੋਂ ਵੀ ਤਿਆਰ ਕੀਤੀ ਨਹੀਂ ਰੋਟੀ, ਚੱਲ ਮੰਮੀ ਨੂੰ ਤੇ ਮਿਲ ਲੈ ਹਰ। ਚੱਲ ਚੱਲੋ ਖੋਲੋ ਬੈਗ, ਏਡਾ ਭਾਰਾ ਇਹਦੇ ਚ ਕੀ ਗਾਵਾ ਹੈ, ਬੋਲਦੀ ਨਹੀਂ। ਇਹ ਚ ਮੈਂ ਵੱਟੇ ਪਾ ਲੈਂਦੇ ਆ, ਸਮਾਨ ਹੀ ਹੋਰ ਕੀ ਆ, ਤੇ ਆਪਣੇ ਕੋਲ ਤੇ ਬੈਗ ਹੈਗਾ ਨਹੀਂ, ਤੇ ਬੈਗ ਮੰਮੀ ਨੇ ਦਿੱਤਾ ਵਾ, ਮੇਰਾ ਪਿਆ ਹੀ ਉੱਧਰ, ਚਲੋ ਗੱਲਾਂ ਹੀ ਮਾਰੀ ਜਾਂਦੇ ਜੇ, ਅੰਦਰ ਚੱਲੋ। ਤੁਸੀਂ ਮੇਰੀਆਂ ਬਹੁਤੀਆਂ ਗੱਲਾਂ ਵਿੱਚ ਬੋਲਿਆ ਨਾ ਕਰੋ, ਪੁੱਛਦੇ ਰਹਿੰਦੇ ਕੀ ਆ ਕੀ ਆ। ਆ ਬੰਦਾ ਪੁੱਛੇ, ਇੰਨਾ ਸਮਾਨ ਉੱਧਰ ਰੱਖਿਆ ਸੀ ਮੰਮੀ ਵੱਲ। ਚੁੱਪ ਕਰੋ, ਮੰਮੀ ਸੁੱਤੇ, ਚਲੋ ਅੰਦਰ। ਕਿਤੇ ਉੱਧਰੋਂ ਤਾਂ ਇਕੱਠਾ ਕਰਕੇ ਤਾਂ ਨਹੀਂ ਲਿਆਉਂਦਾ? ਅੰਦਰ ਚਲੋ, ਰੋਲਾ ਪਾਇਆ, ਸੁੱਤੇ ਉਹ ਹੈਗੇ, ਅੰਦਰ ਲਿਆਓ ਬੈਗ। ਦੱਸ ਹੁਣ ਤੇਰੇ ਕੋਲ ਇੱਥੋਂ ਅੰਦਰ ਵੀ ਨਹੀਂ ਖੜਿਆ ਜਾਂਦਾ, ਬੱਤੀ ਜਗਾ ਉੱਧਰੋਂ ਪਿੱਛੇ ਹੋ। ਆ ਸੋਚ, ਅਜੇ ਤੱਕ ਤੈਨੂੰ ਸੋਚਾਂ ਦਾ ਨਹੀਂ ਪਤਾ। ਆ ਬੈਗ ਉੱਧਰ ਰੱਖ, ਉੱਧਰ ਰੱਖੋ ਬੈਗ, ਆ ਲੈ ਫੜ। ਚੰਗਾ ਸਗੋਂ ਮੰਮੀ ਸੁੱਤੀ ਆ, ਮੈਂ ਵੀ ਸਮਾਨ ਸਮੂਨ ਆਪਣਾ ਸਾਂਭ ਲਾਂ। ਸਾਰਾ ਖਲਾਰਾ ਨਾਲੇ ਸੰਭਾਲ, ਕੀ ਖਲਾਰਾ ਪਾ ਕੇ ਚੱਲ ਗਈ ਹਾਂ। ਸਵੇਰੇ ਗਈ ਮੈਂ ਸਾਂਭਦੀ ਆ ਨਾ ਖਲਾਰਾ, ਮੈਨੂੰ ਕਹੀ ਜਾਂਦੇ ਆ ਖਲਾਰਾ ਸਾਂਭ ਖਲਾਰਾ ਸਾਂਭ। ਆ ਵੇਖ ਲਓ, ਜਿਤਨਾ ਮੈਂ ਕਮਰਾ ਛੱਡ ਕੇ ਗਈ ਹੈ ਨਾ, ਉਤਨਾ ਹੀ ਖਲਾਰਾ ਪਿਆ ਵਾ। ਤੇ ਜਦ ਉਹ ਜਾਂਦੀ ਹੈ ਨਾ, ਜਾ ਕੇ ਉਹਨਾਂ ਦੇ ਕਮਰਿਆਂ 'ਚ ਖਲਾਰਾ ਚੁੱਕ, ਜਾ ਕੇ ਉਹਨਾਂ ਦੇ ਕਮਰਿਆਂ 'ਚ ਖਲਾਰਾ ਚੁੱਕ। ਤੂੰ ਮੇਰੀ ਗੱਲ ਸੁਣ, ਜੇ ਚੁੱਕ ਵੀ ਲੈਂਗੀ ਉੱਥੇ ਕੀ ਫਰਕ ਪੈ ਚੱਲਿਆ ਵਾ, ਮੈਂ ਖਲਾਰਿਆਂ ਚੁੱਕਣ ਜੋਗੀ ਉਹਨਾਂ ਦੇ, ਮੇਰੇ ਵੇਲੇ ਨਹੀਂ ਕੋਈ ਹੈਗਾ। ਨਾਲੇ ਬੈਗ ਦੇ ਵਿੱਚ ਕੀ ਗੱਪ ਰਹੇ ਹੋ, ਵੇਖਾਂ। ਰਹਿਣ ਤਾਂ ਤੁਸੀਂ ਛੱਡੋ, ਬੈਗ 'ਚ ਕੁਛ ਨਹੀਂ ਹੈਗਾ, ਉਹ ਮੰਮੀ ਨੇ ਇੱਕ ਅੱਧਾ ਸੂਟ ਦਿੱਤਾ ਮੇਰੇ ਪਏ ਪੁਰਾਣੇ, ਉਹ ਲੈ ਕੇ ਆਈ ਆ, ਤਾਂ ਤੇ ਬੈਗ ਦੀ ਟੈਨਸ਼ਨ ਪੈ ਗਈ ਆ। ਇਹ ਤੇ ਇੰਜ ਭਰਿਆ ਜਿਵੇਂ ਪਤਾ ਨਹੀਂ ਸਾਰੇ ਉਹਨਾਂ ਦੇ ਇਕੱਠੇ ਕਰ ਲਿਆ ਹੀ ਆ। ਜਾ ਕੇ ਨਾ ਜਾਓ ਕੰਮ ਤੇ, ਕੁਲਚੇ ਖਾਏ, ਜਾਓ ਜਾਓ ਹੁਣ ਕੰਮ ਤੇ। ਅੱਛਾ ਮੇਰੀ ਗੱਲ ਸੁਣ, ਇੱਧਰ ਹੱਥ ਕਰੀ, ਆ ਰਹੀ ਕਿੱਥੋਂ ਪਈ ਹੋ? ਹਾਈ ਤੁਹਾਨੂੰ ਦੱਸਿਆ ਨਹੀਂ ਸੱਚ ਮੈਂ, ਉਹ ਅਮਨ ਨੇ ਦਿੱਤੀ ਆ। ਅਮਨ ਨੇ ਦਿੱਤੀ? ਕਾਹਦੀ ਦਿੱਤੀ? ਰੱਖੜੀ ਦੀ ਗਈ ਨਹੀਂ ਨਾ, ਉਹਨਾਂ ਨੇ ਪਹਿਲਾਂ ਸਮਾਨ ਬਣਾ ਕੇ ਰੱਖਿਆ ਸੀ, ਕਹਿੰਦੇ ਹੁਣ ਤੂੰ ਆਈ ਆ, ਚੱਲ ਲੈ ਜਾ, ਸੋਹਣੀ ਹੈ ਨਾ। ਸੋਹਣੀ ਤਾਂ ਹੈਗੀ, ਇਹ ਤੂੰ ਆਪ ਤਾਂ ਨਹੀਂ ਕਿਤੇ ਮੰਗੀ, ਤੈਨੂੰ ਪਤਾ ਨਾ ਛੋਟੀ ਦੀ ਦਾਦੀ ਪੂਰੀ ਹੋਈ ਸੀ। ਹਾਏ ਹਾਏ, ਮੈਨੂੰ ਪਤਾ ਵਾ, ਇੰਨਾ ਪਿਆਰ ਕਰਦੀ ਮੇਰੇ ਭਰਾ ਮੇਰੇ ਨਾਲ, ਉਹਨਾਂ ਨੇ ਤਾਂ ਬਣਾ ਕੇ ਰੱਖੀ ਸੀ, ਅਤੇ ਉਹਨੇ ਕਹਿੰਦੇ ਤੂੰ ਆਈ ਹੈ ਤਾਂ ਲੈ ਜਾ, ਮੈਂ ਕੱਲ੍ਹ ਨਹੀਂ ਮੰਗਣੀ ਆ, ਮੈਂ ਭੁੱਖੀ ਹਾਂ ਕੋਈ, ਸਭ ਕੁਛ ਤਾਂ ਮੇਰੇ ਘਰ 'ਚ ਹੈਗਾ ਵਾ, ਇੰਨਾ ਸੋਹਣਾ ਤਾਂ ਤੁਸੀਂ ਮੈਨੂੰ ਪਾਇਆ ਵਾ, ਪਤਾ ਨਹੀਂ ਤੁਸੀਂ ਕੀ ਸੋਚਦੇ ਰਹਿੰਦੇ ਹੋ। ਮੈਨੂੰ ਇੰਝ ਲੱਗਦਾ ਜਿਵੇਂ ਪਤਾ ਨਹੀਂ ਤੂੰ ਮੰਗ ਲਈ ਹੋਵੇ। ਆਹੋ ਮੈਂ ਭੁੱਖੀ 'ਚ ਗਈ ਹਾਂ ਉਹਨਾਂ ਕੋਲ ਚੀਜ਼ਾਂ ਮੰਗਣ, ਜਾਓ ਜਾਓ ਜਾ ਕੇ ਕੰਮ ਕਰੋ ਹੁਣ ਜਾ ਕੇ, ਆ ਗਏ ਹੋ ਟਾਈਮ ਸਿਰ ਤੇ ਬਹਿਸ ਨਾ ਕਰੋ, ਕੰਮ ਤੇ ਜਾਓ, ਫੋਨ ਆਉਂਦੇ ਹੀ ਚੱਲਿਆ ਵਾਂ, ਕੰਮ ਤੇ ਹੀ ਚੱਲਿਆ ਵਾਂ। ਚੱਲ ਠੀਕ ਆ ਫਿਰ, ਮੈਂ ਚੱਲਦਾ ਵਾਂ। ਸ਼ੁਕਰ ਹੈ ਰੱਬਾ, ਮੈਨੂੰ ਕੁਛ ਪਤਾ ਨਹੀਂ ਲੱਗਾ, ਲੈਣ 'ਤੇ ਜਿਹੜਾ ਮੈਂ ਗਈ ਹਾਂ ਤਾਂ ਮੈਂ ਲੈਣ ਜਾਣਾ,
किधर को मंगना अपने भरावान को ही मंगना और मैं किसी को थोड़ी मंगना चल मैं ना संभालना दवा दव माता भी सुती है भुखिया जने मंगना ही नहीं हटना अरे ब्लैक कलर का सूट कितना सोहना पर मैं बूहा बंद कर ला कोई आ ही ना जाए वेखा ना ले चल गए रब्बा जे मेरी मां ना ना होंदी उस घर विच ते मेरी कदर ही नहीं होनी आ जिहड़ी दूजी आउंदी है ना इहनू मैं अपने हत्थां ते पा लैणा वा मैं ना प्यार करांगी इहदे नाल फिर ही मैनूं दे लेगी चल मना बुआ ढो तू सीमा आई जे छिले के भी आज आहो छिलदी ते पई है लसन मैं छिल लई मैं के चल मैं तड़का ला दा सब्जी नु हाय हाय आजकल ते प्याज किन्ने कोड़े आ गए ने बड़े कोड़े अखां नु बड़े लगदे चल आ तू छिलके उतार दे मैं धो के कट लेंगी आ देख प्याज ना गल्या पई ते ना जड़े ओ छांट प्याज नु छांटो छांटो नु जा देख ले ते प्याज नु ना छांटो जड़े गले होए ने ओ कड्डो ठीक है ते मेरी गल सुन रात्री कल पेके गई सी तू हां गई सा मैं कल ते मम्मी ठीक सा हां सब ठीक ठाक है राजू विमल सारे ठीक से नमन वो भी ठीक ठाक है कुछ कहंदे सी मम्मी हां हाल चल पूछ दी गड्डा कहंदे ले आना ही नाल तू कहना सी ओते मैं लंदी नहीं नाल मैं कहंदी नहीं उनां नु आन वास्ते क्यों नहीं कहंदी तन्नु मैं कदों की आ मेनू कल ते मैं जल्दी जल्दी चल गई हां तन्नु मैं दसना ही मेनू ना सपना बड़ा आया ही उनां दा भरावां दा ते मेरा ध्यान लगा सी उनां वल राजू भाजी वल ते अमन वल ते मैं के मैं वेख के आनी इनां ने काम ते जाना ही मैं तां जल्दी जल्दी चल गई तुसीं सुत्ते सी ते उने कल नुकसान कर लिया अपनी दिहाड़ी दा उन्हें नहीं आके चल गए सी काम ते छड्डो गंडे किन्ने अखां नु लगी जान दे आ कल दी आई आ वेख मैं तन्नू इक चीज विखाउणी सी आ वेखो रिंग आ ते तेरे विआह दी इहनू की वेखां आया इहनू ना वेखो नवीं नु वेखो अच्छा तां ही सवेर दी हत्थ इंजन इंजन पे करदी मैं क्या इहनू की होया हत्थ नु वी शायद उंगला पीड़ पईआं करदीआं ने तन्नू ते मैं विखाउण दी कोशिश करनी आ वी शायद मेरे पछाण लैण नवीं रिंग पाई आ सीमा कित्थों लैंदी ओ ते पुछन ही नहीं दे डिजाइन ते बहुत सोना सोना ना डिजाइन ते बड़ा सोना पर ये केड़ी खुशी च ले आई है तू खुशी च की रखड़ी नहीं लंघ के गई है की उस 2 महीने हो गए रखड़ी लंगी नु ते हां 2 महीने हो गए आ ते मैं ते फोन कर दे पे सी अमन की कहंदे सी अमन भी कहंदे ते मम्मी भी कहंदे राजू भाजी भी कहंदे सी पी आ तू आई नहीं रखड़ी ते तेरे वास्ते बना के रखी रिंग पागल अमन दा हुन ब्याह आंदा पिया सी तू ओदो लेंदी बहाने नाल हाय मम्मी की गल्ला करदे जे ओ माड़ी ताड़ी आ उहनां ने ओदो मैनूं रिंग पाउणी है ब्याह च चेन बना के देणगे मेरे वास्ते कल्ली कल्ली ते हैगी उहनां दी मैं भैण अच्छा नाल सूट दित्ता राजू भाजी ने नाल 5500 रुपया दित्ता पाबो ने हाय रब्बा की होया इन्ना कुछ लियाण दी की लोड़ सी सीमा हाय हाय ਦੀਨਾ ਕਿੰਨੂ ਆ ਉਹਨਾਂ ਨੇ ਮੇਰੇ ਨਾਲ ਪਤਾ ਕਿੰਨਾ ਕਰਦੇ ਆ ਜੇ ਮੈਂ ਮਹੀਨਾ ਨਾ ਜਾਵਾਂ ਤੇ ਉਹਨਾਂ ਨੂੰ ਹੁੰਦਾ ਵੀ ਸੀਮਾ ਆਈ ਨਹੀਂ ਆਈ ਨਹੀਂ ਤੇ ਹੁਣ ਮੈਂ ਗਈ ਆ ਤੇ ਕਹਿੰਦੇ ਹੁਣ ਤੈਨੂੰ ਖਾਲੀ ਹੱਥ ਥੋੜੀ ਭੇਜਣਾ ਬਣਾ ਕੇ ਰੱਖੀ ਤੇ ਉਹਨਾਂ ਨੇ ਮੈਨੂੰ ਦਿੱਤੀ ਆ ਸੀਮਾ ਮਾਂ ਪਿਓ ਭੈਣ ਭਰਾ ਦੇਣ ਵੀ ਨਾ ਦਿੱਤੀਆਂ ਨਾ ਕਰਦੀਆਂ ਨੇ ਕਿਉਂ ਨਾ ਵੀ ਨਹੀਂ ਸਾਨੂੰ ਚਾਹੀਦਾ ਉਹ ਦੱਸ ਕੀ ਗੱਲ ਕਰਦੇ ਜੇ ਨਾ ਕਿਉਂ ਕਰਨੀ ਆ ਮੈਂ ਤਾਂ ਉਹਨਾਂ ਕੋਈ ਲੈਣਾ ਵਾ ਮੈਂ ਤਾਂ ਰੋਬ ਨਾ ਲਾਉਂਗੀ ਭਰਾਵਾਂ ਆਪਣਿਆਂ ਕੋ ਨਾਲੇ ਮੇਰੇ ਨਾਲ ਕਰਦੇ ਵੀ ਬਹੁਤ ਹੈ ਰੋਬ ਤੇ ਵੈਸੇ ਮੈਂ ਉੱਥੇ ਪਾਉਂਦੀ ਨਹੀਂ ਆ ਇੰਨਾ ਤੇ ਪਿਆਰ ਮੇਰੇ ਨਾਲ ਕਰਦੇ ਆ ਤੂੰ ਰੋਬ ਨਹੀਂ ਪਾਉਂਦੀ ਮੈਂ ਕਿੱਥੇ ਰੋਬ ਪਾਉਣੀ ਆ 15 ਦਿਨਾਂ ਬਾਅਦ ਤੇ 10 ਦਿਨਾਂ ਬਾਅਦ ਤੂੰ ਚਲੀ ਜਾਂਦੀ ਏ ਤੇ ਜਾ ਕੇ ਇਹਨਾਂ ਨੇ ਸਮਾਨ ਚੁੱਕ ਲੈਣੀ ਜੇ ਤੂੰ ਰੋਬ ਹੀ ਨਹੀਂ ਪਾਉਂਦੀ ਉਹਨਾਂ ਤੇ ਮੈਂ 10 ਦਿਨਾਂ ਬਾਅਦ ਨਹੀਂ ਜਾਂਦੀ ਨਾ ਮੈਂ 15 ਦਿਨਾਂ ਬਾਅਦ ਜਾਂਦੀ ਤੁਹਾਨੂੰ ਮੈਂ ਦੱਸਣ ਨਹੀਂ ਦਈ ਸੁਪਨੇ ਕਰਕੇ ਤੇ ਮੈਂ ਗਈ ਆ ਉਂਝ ਤੇ ਮੈਂ ਭਾਵੇਂ ਤੇ ਜਾ ਹੋ ਜਾਣਾ ਹੀ ਪਰਸੋਂ ਮੈਨੂੰ ਤੇ ਜੇ ਹੁਣ ਅੱਜ ਫਿਰ ਸੁਪਨਾ ਆ ਗਿਆ ਤੇ ਸਵੇਰੇ ਫਿਰ ਚਲੀ ਜਾਏਂਗੀ ਨਹੀਂ ਹਾਂ ਜੇ ਮੇਰਾ ਦਿਲ ਕੀਤਾ ਫਿਰ ਜਾਊਂਗੀ ਨਾ ਸੁਪਨੇ ਦੇ ਪਿੱਛੇ ਥੋੜੀ ਜਾਣਾ ਹੁਣ ਮੈਂ ਤੇ ਕੱਲ ਤੈਨੂੰ ਵੇਖੋ ਉਹ ਤੇ ਵੇਖੋ ਵੀ ਦੇਖੋ ਹਾਂ ਕਿੰਨੀ ਸੋਹਣੀ ਮੇਰੇ ਹੱਥ ਤੇ ਕਿੰਨੀ ਜੱਚੀ ਆ ਮੈਂ ਕਿਹਾ ਬਹੁਤ ਸੋਹਣੀ ਏ ਬਹੁਤ ਵਧੀਆ ਚੀਜ਼ ਦਿੱਤੀ ਨੇ ਪਰ ਪੁੱਤਰ ਐਸਾ ਪੇਕਿਆਂ ਨੂੰ ਜ਼ਿਆਦਾ ਤੰਗ ਨਹੀਂ ਕਰੀਦਾ ਤੰਗ ਥੋੜੀ ਕਰਦੀ ਮੈਂ ਮੰਮੀ ਤੁਹਾਨੂੰ ਨਹੀਂ ਪਤਾ ਮੇਰੇ ਭਰਾ ਮੇਰੇ ਨਾਲ ਕਿੰਨਾ ਕਰਦੇ ਆ ਰੋਟੀ ਨਹੀਂ ਲੰਘਦੀ ਇਹਨਾਂ ਦੇ ਗਲੇ ਥੱਲੋਂ ਜਿੰਨਾ ਚੱਕ ਮੈਨੂੰ ਦਿਹਾੜੀ ਦੇ ਦੋ ਫੋਨ ਨਾ ਕਰ ਲੈਣ ਸੀਮਾ ਫੋਨ ਦੀ ਗੱਲ ਹੋਰ ਹੈ ਬੇਟੇ ਹਾਈ ਫੋਨ ਪਿਆਰ ਹੈ ਤੇ ਫੋਨ ਕਰਦੇ ਆ ਨਾ ਪਿਆਰ ਹੈ ਤੇ ਰਿੰਗ ਬਣਾ ਕੇ ਦਿੱਤੀ ਨਾ ਮੈਂ ਕੋਈ ਉਹਨਾਂ ਨੂੰ ਮਜ਼ਬੂਤ ਥੋੜੀ ਕਰਦੀ ਆ ਕਿ ਮੈਨੂੰ ਦੋ ਆ ਦੋ ਆ ਦੋ
ਉਹਨਾਂ ਨੂੰ ਤੇ ਆਪ ਨੂੰ ਹੁੰਦਾ ਬਾਜ਼ਾਰ ਜਾਣ ਭਾਬੋ ਤਾਂ ਕਹਿੰਦੀ ਹਾਏ ਮੈਂ ਦੀਦੀ ਵਾਸਤੇ ਸੂਟ ਖੜਨਾ ਵਾ ਮੰਮੀ ਜਾਣ ਉਹ ਵੀ ਕੁਛ ਨਾ ਕੁਛ ਲੈ ਆਉਂਦੇ ਆ ਛੋਟਾ ਛੋਟਾ ਜਿਹੜਾ ਅਮਨ ਆ ਉਹ ਤਾਂ ਲਿਆਉਂਦਾ ਹੀ ਰਹਿੰਦਾ ਕੁਛ ਨਾ ਕੁਛ ਮੇਰੇ ਵਾਸਤੇ ਮੈਂ ਕੱਲ ਹੀ ਤੰਗ ਕਰਨਾ ਮੈਨੂੰ ਪਤਾ ਉੱਥੇ ਕਿੰਨਾ ਪਿਆਰ ਦਿੰਦੇ ਸਾਰੇ ਚਲੋ ਫਿਰ ਲਈ ਚੱਲੋ ਇਕੱਠਾ ਕਰੀ ਚੱਲੋ ਜੋ ਦਿੰਦੇ ਜੇ ਕੱਲ ਨੂੰ ਬਗਾਨੀਆਂ ਧੀਆਂ ਉੱਥੇ ਵੀ ਬੈਠੀਆਂ ਹੋਈਆਂ ਨੇ ਉਹ ਕੀ ਕਹਿਣਗੀਆਂ ਵੀ ਸ਼ਾਇਦ ਇਹਨੂੰ ਆਪਣੇ ਘਰੋਂ ਕੁਛ ਮਿਲਦਾ ਨਹੀਂ ਹੋਣਾ ਤਾਂ ਹੀ ਇੱਥੇ ਆ ਜਾਂਦੇ ਹੁਣ ਜਾਂ ਫੇਰਨ ਉਹਨਾਂ ਦਾ ਨਹੀਂ ਮੈਨੂੰ ਕੁਛ ਕਹਿੰਦਾ ਮੈਂ ਆਪਣੀ ਮੰਮੀ ਨੂੰ ਵੱਲ ਵੇਖਣਾ ਵਾ ਮੰਮੀ ਮੈਨੂੰ ਪੂਰਾ ਪਿਆਰ ਕਰਦੇ ਆ ਭਰਾ ਮੈਨੂੰ ਪੂਰਾ ਕਰਦੇ ਦੇਣ ਦੇ ਮੈਂ ਲੈਣਾ ਲੈਣਾ ਅੱਛਾ ਲੱਕੀ ਹਾਂਜੀ ਮੰਮੀ ਜਿਹੜਾ ਗੱਲ ਸੁਣੀ ਉਰੇ ਆਈ ਲੱਕੀ ਹਾਂਜੀ ਮੰਮਾ ਇੱਕ ਦਿਨ ਮੇਰੀ ਇੱਕ ਆਵਾਜ਼ ਸੁਣਦੀ ਕੋਈ ਨਹੀਂ ਹੈਗੀ ਲੱਕੀ ਹਾਂਜੀ ਹਾਂਜੀ ਦੱਸੋ ਮੈਂ ਕਿਹਾ ਉਹ ਤੇ ਨਿਆਣੀ ਸੀ ਉਹਦੇ ਤੇ ਬਚਪਨਾ ਜਾ ਕੇ ਬਚਪਨਾ ਕਰ ਲੈਂਦੀ ਹੈ ਤੂੰ ਤੇ ਅਕਲ ਦੇ ਸਕਦਾ ਸਰ ਸਿਆਣਾ ਬਿਆਣਾ ਸੈ ਨਾਲ ਮੰਮੀ ਜਿੱਦ ਬੜੀ ਕਹਿ ਕਰਨ ਦੀ ਸੀ ਕਹਿੰਦੀ ਮੈਨੂੰ ਭਰਾਵਾਂ ਦਾ ਫੋਨ ਆਇਆ ਮੈਨੂੰ ਉੱਥੇ ਲੈ ਕੇ ਜਾਓ ਤੇ ਜਦੋਂ ਮੈਂ ਉੱਥੇ ਗਿਆ ਤੇ ਭਰਾ ਕਿਸੇ ਦਾ ਫੋਨ ਨਹੀਂ ਆਇਆ ਉੱਥੇ ਜਾ ਕੇ ਕਹਿੰਦੀ ਮੈਨੂੰ ਸੁਪਨਾ ਆਇਆ ਸੀ ਇਹ ਪਹਿਲਾਂ ਘਰੋਂ ਸੋਚ ਕੇ ਜਾਣਾ ਸਾਜੇ ਨਾ ਕਿ ਫੋਨ ਆਇਆ ਕਿ ਸੁਪਨੇ ਆਏ ਨੇ ਜੇ ਮੈਂ ਇਹਨਾਂ ਨੂੰ ਕਹਿੰਦੀ ਵੀ ਮੈਨੂੰ ਉਹਨਾਂ ਦਾ ਸੁਪਨਾ ਆਇਆ ਨਾ ਤੇ ਮੈਨੂੰ ਖੜਨਾ ਨਹੀਂ ਤੇ ਮੈਂ ਫਿਰ ਕੁਛ ਨਾ ਕੁਛ ਤੇ ਕਰਨਾ ਹੀ ਦਿਲ ਤੇ ਮੇਰਾ ਕਰਨ ਦਿਆ ਹੀ ਵੇਖਣ ਨੂੰ ਉਹਨਾਂ ਨੂੰ ਤਾਂ ਮੈਂ ਇਹਨਾਂ ਨੂੰ ਕਿਹਾ ਮੈਨੂੰ ਫੋਨ ਆਇਆ ਵਾ ਇਹ ਕਿਸੇ ਦੀ ਸੁਣਦੀ ਥੋੜਾ ਮੰਮਾ ਗੱਲ ਆਪਣੀ ਤੇ ਮਰਜ਼ੀ ਕਰਦੀ ਆ ਆਪਣੀ ਮਰਜ਼ੀ ਨਾਲ ਚੱਲ ਜਾਂਦੀ ਆ ਨਾਲ ਮੈਨੂੰ ਲੈ ਜਾਂਦੀ ਆ ਮੈਂ ਤੇ ਗਲਤੀ ਕੀਤੀ ਜਾ ਕੇ ਉੱਥੇ ਮੈਨੂੰ 2 ਮਿੰਟ ਕੰਮ ਕੀ ਪੈ ਗਿਆ ਮੈਂ ਬਾਹਰ ਚਲਾ ਗਿਆ ਅਤੇ ਮਗਰ ਉਹਨਾਂ ਨੇ ਰਿੰਗ ਵੀ ਪਾਤੀ ਇਹਨੂੰ ਅਤੇ ਨਾਲ ਕੱਪੜੇ ਲੀੜੇ ਵੀ ਦੇ ਤੇ ਹਾਂਜੀ ਜੀ ਇਹ ਰੱਖੜੀ ਦਾ ਦਿੱਤਾ ਜੀ ਬੰਦਾ ਪੁੱਛੇ ਭਲਾ ਮੇਰੇ ਨਾਲ ਕੋਈ ਸਲਾਹ ਨਹੀਂ ਕਰਨੀ ਇਹਨਾਂ ਨੇ ਤੁਹਾਡੇ ਨਾਲ ਕਾਹਦੀ ਸਲਾਹ ਕਰਨੀ ਉਹਨਾਂ ਨੇ ਵੀ ਆਪਾਂ ਆਹ ਦੇਣ ਲੱਗੇ ਧੀ ਨੂੰ ਤਾਂ ਆਉਣਾ ਤਾਂ ਤੁਹਾਡੇ ਘਰ ਹੀ ਸੀ ਚੱਲ ਸਲਾਹ ਨਹੀਂ ਕਰਨੀ ਮੈਨੂੰ ਪਤਾ ਵਾ ਵੀ ਤੁਹਾਨੂੰ ਨਹੀਂ ਕੁਛ ਦਿੱਤਾ ਫਿਕਰ ਨਾ ਕਰੋ ਉਹਦੇ ਵਿਆਹ 'ਚ ਤੁਹਾਨੂੰ ਵੀ ਕੋਈ ਗਹਿਣਾ ਪੈ ਜਾਏਗਾ ਚੁੱਪ ਕਰਕੇ ਬਹਿ ਜਾ ਰਮਾਨ ਨਾ ਐਵੇਂ ਨਾ ਬਹੁਤਾ ਬੋਲੀ ਜਾ ਮੈਂ ਉਸ ਪਰਮਾਤਮਾ ਕੋ ਮੰਗਦਾ ਵਾਂ ਜਿਹਨੇ ਮੈਨੂੰ ਸਭ ਕੁਝ ਦੇਣਾ ਵਾ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਫਲਾਉਂਦਾ ਮੈਨੂੰ ਦਵੋ ਨਾਲ ਕਿਸੇ ਨੇ ਦਿੱਤਿਆਂ ਕੋਈ ਪੂਰੀਆਂ ਨਹੀਂ ਜੇ ਪੈਂਦੀਆਂ ਸਹੀ ਗੱਲ ਉਹਦੀ ਮਿਹਰ ਤੇ ਦਇਆ ਚਾਹੀਦੀ ਜੇ ਉਹ ਤੇ ਪਰਮਾਤਮਾ ਦਿੰਦਾ ਹੀ ਆ ਪਰ ਧੀਆਂ ਨੂੰ ਤੇ ਉਹਨਾਂ ਨੇ ਦੇਣਾ ਨਾ ਮੈਂ ਇਹ ਥੋੜੀ ਕਹਿਣਾ ਵਾ ਮਾਪਿਆਂ ਨੂੰ ਮੈਨੂੰ ਨਾ ਦਿਓ ਨਾ ਦਿਓ ਕਿਸੇ ਤੋਂ ਆਸ ਇਸ ਕਰਕੇ ਨਹੀਂ ਰੱਖੀ ਦੀ ਦੱਸਾਂ ਨੂੰਹਾਂ ਦੀ ਕਿਰਤ ਕਰੋ ਇਹ ਥੋੜਾ ਉਹਨੇ ਪੇਕੇ ਜਾਓ ਤੇ ਉਹਨਾਂ ਨੂੰ ਲੋਟੀ ਲਿਆਓ ਬਸ ਵੀ ਜੋ ਕੁਛ ਹੈਗਾ ਦੇ ਦਿਓ ਉੱਥੇ ਵੀ ਨੂੰਹਾਂ ਬੈਠੀਆਂ ਨੇ ਧੀਆਂ ਨੇ ਉਹ ਵੀ ਹੈ ਕਿਸੇ ਦੀਆਂ ਉਹ ਕੀ ਕਹਿਣਗੀਆਂ ਹੋਰ ਇੱਕ ਗੱਲ ਹੋਰ ਮੰਮੀ ਮੇਰਾ ਕੋਈ ਕੰਮ ਨਹੀਂ ਹੈਗਾ ਸੀ ਕਹਿੰਦੀ ਨਹੀਂ ਹੁਣੇ ਚੱਲੋ ਅਸੀਂ ਘਰ ਗਏ ਅਤੇ ਰਾਜੂ ਭਾਅ ਜੀ ਕਹਿੰਦੇ ਮੈਨੂੰ ਨਾ ਬਾਜ਼ਾਰ ਦਾ ਕੰਮ ਹੈਗਾ ਵਾ ਮੈਂ ਹੋਵਾਂ ਕਹਿੰਦੀ ਜਾਓ ਜਾਓ ਤੁਸੀਂ ਹੋਵੋ ਕੋਈ ਗੱਲ ਨਹੀਂ ਦੱਸੋ ਮੇਰਾ ਕੋਈ ਕੰਮ ਨਹੀਂ ਉਹਦਾ ਕੰਮ ਹੈਗਾ ਵਾ ਹਜੇ ਦੱਸੋ ਤੁਹਾਨੂੰ ਪਤਾ ਫੋਨ ਆਉਂਦੇ ਉਸੇ ਵੇਲੇ ਤੇ ਚੱਲ ਗਏ ਉਹ ਉੱਥੇ ਮੈਨੂੰ ਤੇਰੇ ਤੇ ਇੰਨਾ ਗੁੱਸਾ ਚੜਿਆ ਨਾ ਉਹਦੀ ਗਲਤੀ ਨਹੀਂ ਹੈਗੀ ਗਲਤੀ ਤੇਰੀ ਹੈ ਜਦ ਤੂੰ ਵੀ ਨਾਲ ਮੂੰਹ ਚੱਕ ਕੇ ਤੁਰ ਪੈਂਦਾ ਤੂੰ ਪੁੱਛੇ ਤੇ ਕਰ ਵੀ ਜੇ ਹੁਣ ਹੋ ਕੇ ਆਏ ਆ ਹਫ਼ਤੇ ਬਾਅਦ ਕੀ ਹੈ ਮੰਮੀ ਜੇ ਨਾ ਨਾ ਤੁਰਾਂ ਤੇ ਸਿਆਪਾ ਪਾ ਕੇ ਬਹਿ ਜਾਂਦੀ ਜੇ ਮੈਂ ਕਿੰਨੇ ਕੁ ਸਿਆਪੇ ਪਾਉਂਦੀ ਹਾਂ ਮੇਰਾ ਧਿਆਨ ਲੱਗਾ ਸੀ ਤਾਂ ਮੈਂ ਗਈ ਹਾਂ ਹੁਣ ਤੀ ਮੇਰੇ ਸਿਆਪੇ ਸਿੰਗ ਨੋਣ ਲੱਗ ਪਏ ਜੇ ਸੀਮਾ ਬੇਟੇ ਉਹ ਤੇਰੇ ਨਾਲ ਲੜਦਾ ਨਹੀਂ ਪਿਆ ਉਹ ਤੈਨੂੰ ਸਮਝਾਉਂਦਾ ਪਿਆ ਅੱਜ ਕੱਲ੍ਹ ਕੁੜੀਆਂ ਬੜੀਆਂ ਸਿਆਣੀਆਂ ਹੁੰਦੀਆਂ ਨੇ ਆਪਣੇ ਪੇਕਿਆਂ ਤੇ ਬੋਝ ਨਹੀਂ ਬਣਦੀਆਂ ਹਾਏ ਹਾਏ ਮੈਂ ਕਿਹੜੇ ਜਾ ਕੇ ਉਹਨਾਂ ਕੋਲ ਮੰਗਦੀ ਹਾਂ ਹੋਰ ਕੀ ਨਾਲੇ ਨਾਲੇ ਮੰਮਾ ਤੁਹਾਡੇ ਕੋਲ ਤਾਂ ਵੈਸੇ ਵੀ ਨਹੀਂ ਬਰਦਾਸ਼ਤ ਹੁੰਦਾ ਉਹ ਆਪਣੀ ਧੀ ਨੂੰ ਦਿੰਦੇ ਆ ਅੱਛਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਤੇ ਹੋਰ ਜੇ ਮੈਨੂੰ ਮੁੰਦਰੀ ਪਾ ਹੀ ਦਿੱਤੀ ਤੇ ਇਹ 'ਚ ਕਿਹੜੀ ਗਲਤ ਕਰ ਦਿੱਤੀ ਉਹਨਾਂ ਨੇ ਵੇਖਿਆ ਜੇ ਕਿੰਨੀ ਜ਼ਬਾਨ ਇਹਦੀ ਵੇਖਿਆ ਜੇ ਉਹ ਵਿਚਾਰੇ ਸਾਰਾ ਦਿਨ ਮਿਹਨਤਾਂ ਕਰਦੇ ਨਹੀਂ ਸਾਰਾ ਦਿਨ ਰਾਜੂ ਵਿਚਾਰਾ ਇੱਕ ਮਿੰਟ ਘਰ ਨਹੀਂ ਟਿਕਦਾ ਉਹ ਅਮਨ ਵਿਚਾਰਾ ਭੋਲਾ ਪੰਛੀ ਹੈ ਨਾ ਕਿਸੇ ਨੂੰ ਵੱਧ ਹੀ ਕਵੇ ਤੇ ਨਾ ਕਿਸੇ ਨੂੰ ਘੱਟ ਹੀ ਕਵੇ ਤੇ ਭੈਣ ਕਿਹੜਾ ਚਲਾ ਕੇ ਭੈਣ ਵੀ ਤੇ ਭੋਲੀ ਆ ਅਜੇ ਤੇ ਜੇ ਭੋਲੀ ਹੁੰਦੀ ਤੇ ਪਤਾ ਨਹੀਂ ਭਰਾਵਾ ਉਹਨਾਂ ਦੇ ਕੱਪੜੇ ਵੀ ਲਵਾ ਕੇ ਵੇਚ ਆਉਂਦੀ ਸਹੀ ਗੱਲ ਜੇ ਆ ਭੋਲੀ ਕਿੱਥੇ ਆ ਕੱਲ੍ਹ ਮੈਂ ਕਹਿੰਦਾ ਸਮਾਨ ਮਿਲਿਆ ਤੇ ਕਾਹਲੀ ਪੈ ਗਈ ਚੱਲੀਏ ਘਰ ਚੱਲੀਏ ਉਹਨਾਂ ਨੇ ਰੋਟੀ ਵੀ ਤਿਆਰ ਕੀਤੀ ਕਹਿੰਦੀ ਨਾ ਰੋਟੀ ਨਹੀਂ ਖਾਣੀ ਤੇ ਮੰਮੀ ਬਾਜ਼ਾਰੋਂ ਕੁਲਚੇ ਖਾ ਗਏ ਆਪਾਂ ਦੱਸਿਆ ਨਹੀਂ ਤੇ ਟਾਈਮ ਲੱਗਣਾ ਹੀ ਤੁਸੀਂ ਜਾਂ ਬਾਅਦ 'ਚ ਕੰਮ 'ਤੇ ਨਹੀਂ ਜਾਣਾ ਨਾਲੇ ਰੋਜ਼ ਕੁਲਚੇ ਖਾਣ ਜਾਂਦੇ ਹਾਂ ਆਪਾਂ ਜੇ ਇੱਕ ਦਿਨ ਖਾ ਹੀ ਆਏ ਹਾਂ ਤਾਂ ਲੈ ਇੱਥੇ ਐਤਵਾਰ ਮੰਗਾਏ ਨੇ ਚਲੋ ਛੱਡੋ ਚੱਲੀਏ ਉੱਧਰ ਦੀਦੀ ਵੱਲ ਉੱਧਰ ਕੀ ਹੁਣ ਆਪਾਂ ਜਾਣਾ ਵੀ ਰਾਤੀ ਮਿਲ ਕੇ ਆਉਣਾ ਪੂਜਾ ਨੂੰ ਕਿੰਨੇ ਦਿਨ ਹੋ ਗਏ ਨੇ ਕੁੜੀ ਦਾ ਹਾਲ ਨਹੀਂ ਪੁੱਛਿਆ ਹੈਗਾ ਤੇ ਜਰਾ ਜਾ ਕੇ ਮੈਂ ਮਿਲ ਗਈ ਆਵਾਂ ਉਹਨੂੰ ਵੀ ਹਾਂ ਠੀਕ ਤੁਸੀਂ ਛੱਡੋ ਤੁਸੀਂ ਜਾਓ ਕੰਮ 'ਤੇ ਮੈਂ ਤਾਂ ਤੁਸੀਂ ਜਾਂਦੀ ਮੇਰਾ ਵੀ ਦਿਲ ਕਰਨ ਦਿਆ ਜਾਣ ਨੂੰ ਸਹੀ ਗੱਲ ਆ ਮੰਮੀ ਤੁਸੀਂ ਦੋਵੇਂ ਜਾਣੇ ਚੱਲ ਜਾਓ
चले हो? हाँ चले आ गई हाँ। सब तो पहले रोटी बना के दे मैं जावा। रोटियां जोगी रखो मैनू तो जा मैनू बेइज्जती करन जोगी मेरी तो ये करते करते माँ नाल दूनी कर दी उन्हें सामने तो थोड़ी मेरी इज्जत बना लिया करो। अब पहला तो मुँह सही कर हाँ मुँह मेरे नु की होया किनियां तूड़ियां पा छदी मत्थे नु मेरी सुनो गल तो ये दोनों ने फड़ के मेरी वादू लाई है उत्थे हैं सौ पड़दे होंगे आ मियाँ बीबी जे तुम तो फड़ के उ सारिया गल् दसिया उ मैं की कहता मम्मी नू की कह दिता अजे मगर की रह गया दसन वाला नहीं ते तेरे भरा भरजाई नू अकल नहीं हैगी सब नू अकल आ मेरे पेके नू बहुत अकल आ दस जे नाले दिंदे नाले बेअकल होए मैनू गुस्सा ही कल वाली गल दा जे तेनू देन लगे ते मेरे सामने देन के मैं विचो खो लेना ही कुछ ਤੁਹਾਡੇ ਸਾਹਮਣੇ ਤੁਹਾਨੂੰ ਆ ਕੇ ਮੈਂ ਕੀ ਲੁਕਾ ਕੇ ਲਾਈ ਆ ਤੁਹਾਡੇ ਨਾਲ ਤੇ ਲੈ ਕੇ ਆਈ ਆ ਆ ਕੇ ਸਭ ਕੁਝ ਤੇ ਵਿਖਾਇਆ ਵਾ ਇੱਥੇ ਵਿਖਾਇਆ ਨਾ ਤੂੰ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀ ਮੈਨੂੰ ਹੀ ਬੋਲਿਆ ਕਰੋ ਉਹ ਜਿਹੜੀਆਂ ਦੋ ਆ ਨਾ ਉਹ ਚੰਗੀਆਂ ਜਿਹੜੀਆਂ ਆਪਣੀਆਂ ਆਉਂਦੇ ਵੇਲੇ ਵੱਖ ਹੋ ਗਈਆਂ ਵਾ ਤੇ ਮੈਂ ਰਹਿ ਗਈ ਇੱਥੇ ਸੀਮਾ ਮੇਰੀ ਗੱਲ ਸੁਣ ਪਿਆਰ ਨਾਲ ਵੇਖ ਮੰਗਣ ਤੂੰ ਉਦਾਂ ਹੀ ਆ ਕੱਲ ਨੂੰ ਸ਼ਰਮਿੰਦਾ ਮੈਨੂੰ ਹੋਣਾ ਪੈਣਾ ਵਾ ਕਿਉਂ ਤੀ ਕੱਲ ਸ਼ਰਮਿੰਦੇ ਉਹਨਾਂ ਨੇ ਮੇਰਾ ਨਾਲ ਆਉਣਾ ਹੀ ਪੀ ਇਹ ਭੇਜਦਾ ਨੂੰ ਮੰਗਿਆ ਮੈਂ ਵੀ ਨਹੀਂ ਆ ਤੁਹਾਡੀ ਗਲਤ ਫਹਿਮੀ 'ਚ ਉਹਨਾਂ ਨੇ ਮੈਨੂੰ ਦਿੱਤਾ ਵਾ ਇਹ ਕੋਈ ਗਲਤ ਫਹਿਮੀ ਨਹੀਂ ਗੀ ਸ਼ਰਮਿੰਦਾ ਹੋਣਾ ਪੈਣਾ ਵੇਖੀ ਗੱਲ ਨੂੰ ਯਾਦ ਰੱਖੇਗੀ ਤੂੰ ਗੱਲ ਅੱਛਾ ਹੁਣ ਤੁਸੀਂ ਮੇਰੀ ਇੱਕ ਸੁਣੋ ਗੱਲ ਸਾਰੀਆਂ ਗੱਲਾਂ ਛੱਡੋ ਉਹ ਜਿਹੜਾ ਮੈਂ ਬੈਗ ਲਿਆਂਦਾ ਵਾ ਉਹ ਨਾ ਮੰਮੀ ਨੂੰ ਦੱਸ ਦਿਓ ਵੀ ਇਹ ਬੈਗ ਕੱਪੜਿਆਂ ਦਾ ਵੀ ਲੈ ਕੇ ਆਈ ਆ ਅੱਗੋਂ ਬੋਲਣਾ ਨਹੀਂ ਹਟਦੇ ਹੋਰ ਮੇਰੀ ਦੀਵਾਲੀ ਹੋ ਜਾਣ ਉਹ ਚੱਲ ਨਹੀਂ ਦੱਸਦਾ ਬਣਾ ਦੇ ਰੋਟੀ ਮੈਂ ਜਾਵਾਂ ਇੱਕੋ ਹੀ ਸੂਟ ਮੈਂ ਦੱਸਿਆ ਉਹਨਾਂ ਨੂੰ ਤੇ ਨਾਲ ਮੈਂ ਪੈਸੇ ਦੱਸੇ ਆ ਅੱਛਾ ਤਾਂ ਉਹਨਾਂ ਦੱਸਿਓ ਬੈਗ ਵੱਲੋਂ ਆ ਜਾ ਸੀਮਾ ਜੀ ਜੀ ਕਿੱਥੇ ਹੋਏ ਦੀਦੀ ਨਾ ਵੇਖ ਅੰਦਰ ਪੂਜਾ